सत श्री अकाल दोस्तों, स्वागत है मेरे यूट्यूब चैनल ए के जॉब्स अड्डा दे विच। तां दोस्तों अज मैं जो नवा नोटिफिकेशन लैके आया तुहानू सारयां नूं सुन के बहुत ही खुशी होएगी कि इंतजार दीआं घड़ियां जो हुण खत्म हो गईआं, जो कि पंजाब पटवारी ਅਤੇ ਜ਼ਿਲ੍ਹੇਦਾਰ ਮਾਲ ਪਟਵਾਰੀ ਇਰੀਗੇਸ਼ਨ ਬੁਕਿੰਗ ਕਲਰਕ ਦੀ ਨਹਿਰੀ ਮਹਿਕਮੇ ਦੀਆਂ ਜੋ ਪੋਸਟਾਂ ਸੀ ਉਹਨਾਂ ਦਾ ਨੋਟੀਫਿਕੇਸ਼ਨ ਆਫੀਸ਼ੀਅਲ ਆ ਚੁੱਕਿਆ ਹੈ। ਤਾਂ ਉਸ ਦੇ ਰਿਗਾਰਡਿੰਗ ਅੱਜ ਮੈਂ ਵੀਡੀਓ ਬਣਾਉਣ ਜਾ ਰਿਹਾ। ਪਲੀਜ਼ ਵੀਡੀਓ ਲਾਸਟ ਤੱਕ ਦੇਖਿਓ, ਲਾਸਟ ਵਿੱਚ ਤੁਹਾਨੂੰ ਇਹਦੇ ਜੋ ਆਫੀਸ਼ੀਅਲ ਨੋਟੀਫਿਕੇਸ਼ਨ ਦੀ ਮੈਂ ਵੈਬਸਾਈਟ 'ਤੇ ਲਿਜਾ ਕੇ ਤੁਹਾਨੂੰ ਪਰੂਫ ਦਿਖਾਵਾਂਗਾ ਵੀ ਇਹ ਨੋਟੀਫਿਕੇਸ਼ਨ ਬਿਲਕੁਲ ਸਹੀ ਹੈ। ਉਸ ਤੋਂ ਇਲਾਵਾ ਦੋਸਤੋ ਇਰੀਗੇਸ਼ਨ ਐਕਸਾਈਜ਼ ਡਿਪਾਰਟਮੈਂਟ ਦੀਆਂ ਨੋਟੀਫਿਕੇਸ਼ਨ ਨਵਾਂ ਆ ਚੁੱਕਿਆ ਹੈ। ਉਸ ਤੋਂ ਇਲਾਵਾ ਫਿਸ਼ਰੀ ਡਿਪਾਰਟਮੈਂਟ ਜੋ ਹੈ ਉਸ ਦਾ ਸਿਲੇਬਸ ਦਾ ਨੋਟੀਫਿਕੇਸ਼ਨ ਆ ਚੁੱਕਿਆ ਹੈ। ਉਹ ਤੁਹਾਨੂੰ ਦੋਨੋਂ ਵੀਡੀਓ ਮੈਨੂੰ ਤੁਹਾਨੂੰ ਮੇਰੇ ਯੂਟਿਊਬ ਚੈਨਲ 'ਤੇ ਮਿਲ ਜਾਣਗੇ। ਅਤੇ ਅੱਜ ਦਾ ਜੋ ਨੋਟੀਫਿਕੇਸ਼ਨ ਆ ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਹਾਂ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਜਾਰੀ ਇਸ਼ਤਿਹਾਰ ਨੰਬਰ 1/2021 ਰਾਹੀਂ ਜ਼ਿਲ੍ਹੇਦਾਰ ਮਾਲ ਪਟਵਾਰੀ ਇਰੀਗੇਸ਼ਨ ਬੁਕਿੰਗ ਕਲਰਕ ਨਹਿਰੀ ਪਟਵਾਰੀ ਦੀਆਂ ਪ੍ਰਕਾਸ਼ਿਤ 1152 ਅਸਾਮੀਆਂ ਦੀ ਲਈ ਸਫਲਤਾਪੂਰਵਕ ਬਿਨੇਕਾਰ ਕਰਨ ਵਾਲੇ ਬਿਨੇਕਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਇਹਨਾਂ ਅਸਾਮੀਆਂ ਲਈ ਲਿਖਤੀ ਪ੍ਰੀਖਿਆ ਮਿਤੀ 8 ਅਗਸਤ 2021 ਦਿਨ ਐਤਵਾਰ ਨੂੰ ਆਯੋਜਿਤ ਕੀਤੀ ਜਾ ਰਹੀ ਹੈ। ਲਿਖਤੀ ਪ੍ਰੀਖਿਆ ਸਮਾਂ, ਪ੍ਰੀਖਿਆ ਕੇਂਦਰ, ਐਡਮਿਟ ਕਾਰਡ ਹਦਾਇਤਾਂ ਅਤੇ ਪ੍ਰੀਖਿਆ ਸੰਬੰਧੀ ਹੋਰ ਜਾਣਕਾਰੀ ਬਾਅਦ ਵਿੱਚ ਸਿਰਫ ਬੋਰਡ ਦੀ ਵੈਬਸਾਈਟ www.SSBPunjab.gov.in ਤੇ ਉਪਲਬਧ ਕਰਵਾਈ ਜਾਵੇਗੀ। ਤਾਂ ਦੋਸਤੋ ਇਹ ਬਿਲਕੁਲ 100% ਜੋ ਹੈ ਸੱਚੀ ਨੋਟੀਫਿਕੇਸ਼ਨ ਹੈ। ਇਹ ਅਗਰ ਤੁਸੀਂ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਆਫੀਸ਼ੀਅਲ ਵੈਬਸਾਈਟ 'ਤੇ ਲਿਜਾ ਕੇ ਦਿਖਾ ਦਿੰਦਾ ਵਾਂ। ਤਾਂ ਦੋਸਤੋ ਇਸ ਤੋਂ ਬਾਅਦ ਜੋ ਦੋ ਹੋਰ ਨਵੇਂ ਨੋਟੀਫਿਕੇਸ਼ਨ ਆ ਗਏ ਨਾ ਉਹਨਾਂ ਦੇ ਵੀਡੀਓ ਤੁਹਾਨੂੰ ਮੇਰੇ ਯੂਟਿਊਬ ਚੈਨਲ 'ਤੇ ਮਿਲ ਜਾਣਗੇ। ਅਗਰ ਤੁਸੀਂ ਚਾਹੁੰਦੇ ਹੋ ਤਾਂ ਵੀ ਇਸ ਤਰ੍ਹਾਂ ਦੇ ਨਵੇਂ ਜੋ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੇ ਰਹਿਣ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਦੇ ਆਈਕਨ ਨੂੰ ਪ੍ਰੈਸ ਕਰਕੇ ਆਲ ਦੇ ਆਪਸ਼ਨ ਨੂੰ ਸਿਲੈਕਟ ਕਰਨਾ ਨਾ ਭੁੱਲਿਓ ਤਾਂ ਜੋ ਸਾਰੇ ਹੀ ਵੀਡੀਓ ਤੁਹਾਡੇ ਤੱਕ ਪਹੁੰਚਦੇ ਰਹਿਣ। ਤਾਂ ਦੋਸਤੋ ਹੁਣ ਤੁਹਾਨੂੰ ਮੈਂ ਲੈ ਕੇ ਚੱਲਦਾ ਆਫੀਸ਼ੀਅਲ ਵੈਬਸਾਈਟ 'ਤੇ ਤਾਂ ਜੋ ਸਾਰੇ ਡਾਊਟਸ ਕਲੀਅਰ ਹੋ ਜਾਣ। ਇਹ ਹੁਣ ਫਾਈਨਲ ਹੋ ਚੁੱਕਿਆ ਹੈ ਕਿ 8 ਅਗਸਤ ਨੂੰ ਹੀ ਪੇਪਰ ਹੋਣਾ ਹੈ। ਤਾਂ ਦੋਸਤੋ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਸ਼ੁਰੂ ਕਰ ਦਿਓ, ਹਾਲੇ ਆਪਣੇ ਕੋਲ ਕਾਫੀ ਸਾਰਾ ਟਾਈਮ ਹੈ ਤਿਆਰੀਆਂ ਕਰਨ ਦੇ ਵਾਸਤੇ। ਅਤੇ ਹੁਣ ਚੱਲਦੇ ਹਾਂ ਆਪਾਂ ਆਫੀਸ਼ੀਅਲ ਵੈਬਸਾਈਟ 'ਤੇ। ਲਓ ਜੀ ਦੋਸਤੋ ਆਪਾਂ ਆ ਚੁੱਕੇ ਹਾਂ SSB ਦੀ ਆਫੀਸ਼ੀਅਲ ਵੈਬਸਾਈਟ 'ਤੇ। ਤਾਂ ਦੋਸਤੋ ਇਹਦੇ 'ਚ ਤੁਹਾਨੂੰ ਮੈਂ ਆਹ ਦੇਖੋ ਉੱਪਰ ਜੋ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਹੈ ਪਟਵਾਰੀ ਦੇ ਰਿਗਾਰਡਿੰਗ ਹੈ। 18/6/2021 ਰਾਤ ਨੂੰ ਇਹ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ। ਪਬਲਿਕ ਨੋਟਿਸ ਇਗਜ਼ਾਮ ਡੇਟ 8 ਅਗਸਤ 2021 ਫੋਰ ਦਾ ਪੋਸਟ ਆਫ ਪਟਵਾਰੀ ਇਰੀਗੇਸ਼ਨ ਬੁਕਿੰਗ ਕਲਰਕ ਐਂਡ ਜ਼ਿਲ੍ਹਾਦਾਰ ਨਿਊ ਲਿਖਿਆ। ਦੋਸਤੋ ਇਹ ਦੁਬਾਰਾ ਕਲਿੱਕ ਕਰਕੇ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ ਦੋਸਤੋ ਜੋ ਮੈਂ ਡਾਊਨਲੋਡ ਕੀਤੀ ਹੋਈ ਸੀ ਪਹਿਲਾਂ ਤੋਂ ਉਹ ਤੁਹਾਨੂੰ ਪੜ੍ਹ ਕੇ ਸੁਣਾ ਦਿੱਤੀ ਹੈ। ਦੁਬਾਰਾ ਡਾਊਨਲੋਡ ਨਹੀਂ ਕਰਦੇ ਹਾਂ, ਇਸ ਲਈ ਤੁਹਾਨੂੰ ਪਰੂਫ ਦਿਖਾ ਦਿੱਤਾ। ਦੋਸਤੋ ਮੇਰੇ ਚੈਨਲ 'ਤੇ ਕਦੇ ਵੀ ਤੁਹਾਨੂੰ ਫੇਕ ਵੀਡੀਓ ਨਹੀਂ ਮਿਲੇਗਾ, ਇਸ ਕਰਕੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਚੰਗਾ ਲੱਗਿਆ ਤਾਂ ਆਪਣੇ ਦੋਸਤਾਂ ਸ਼ੇਅਰ ਕਰਨਾ ਨਾ ਭੁੱਲਿਓ। ਵੀਡੀਓ ਨੂੰ ਲਾਈਕ ਕਰ ਦੇਣਾ ਅਤੇ ਕੋਈ ਵੀ ਕੁਐਰੀਜ਼ ਹੋਵੇ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ, ਮੈਂ ਤੁਹਾਨੂੰ ਕਮੈਂਟ ਦਾ ਜਵਾਬ ਜ਼ਰੂਰ ਦੇਵਾਂਗਾ। ਅੱਜ ਦੇ ਵੀਡੀਓ 'ਚ ਇੰਨਾ ਹੀ ਦੋਸਤੋ, ਮਿਲਦੇ ਹਾਂ ਅਗਲੇ ਵੀਡੀਓ 'ਚ। ਤਦ ਤੱਕ ਦੇ ਲਈ ਧੰਨਵਾਦ ਦੋਸਤੋ, ਗੁੱਡ ਲੱਕ, ਗੁੱਡ ਬਾਏ।